Welcome everyone in my channel Ielts Motivation. I'm Navdeep, your Ielts tutor, and I will share you some tips regarding to improve speaking. And in this video, I will share you some common phrase which you can use in your speaking, and you will improve your speaking. And this phrase is not only improve your speaking, also you can provide some time to think about the answer what we have to say. So watch this video. Firstly, I want to share you, do you get tongue tied? It means ਕਿ sometimes students ਨੂੰ ਬੋਲਣ 'ਚ ਪ੍ਰੋਬਲਮ ਹੁੰਦੀ ਆ, ਮੀਨਸ ਕੰਫਰਟੇਬਲ ਨਹੀਂ ਹੁੰਦੇ ਇੰਗਲਿਸ਼ ਵਿੱਚ, ਉਹਨਾਂ ਨੂੰ ਸੋਚ ਸੋਚ ਕੇ ਬੋਲਣਾ ਪੈਂਦਾ ਹੈ. So what is, firstly I want to explain what is the meaning of tongue tied. Tongue tied is when you are trying to speak but the words just would not come out of your mouth. ਤੁਸੀਂ ਕੋਸ਼ਿਸ਼ ਤਾਂ ਕਰਦੇ ਹੋ ਬੋਲਣ ਦੀ, ਬਟ ਤੁਹਾਡੇ ਮੂੰਹ ਦੇ ਵਿੱਚੋਂ ਵਰਡਸ ਹੀ ਨਹੀਂ ਨਿਕਲਦੇ. ਉਸ ਟਾਈਮ ਦੇ ਲਈ ਤੁਹਾਨੂੰ ਕੀ ਮਤਲਬ ਕਰਨਾ ਚਾਹੀਦਾ, ਉਹ ਸਾਰੀਆਂ ਟਿਪਸ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀਆਂ ਚਾਹਾਂਗੀ. This can happen especially when we are either nervous or anxious. In the IELTS speaking exam, it is easy for someone to become tongue-tied and unable to answer the question properly. ਇਹ ਨੈਚੁਰਲ ਹੁੰਦਾ ਹੈ. ਸਟੂਡੈਂਟਸ ਐਗਜ਼ਾਮ ਟਾਈਮ ਸਾਨੂੰ ਐਗਜ਼ਾਮ ਫੋਬੀਆ ਵੀ ਹੁੰਦਾ, ਨਰਵਸਨੈਸ ਵੀ ਹੁੰਦੀ ਆ. ਇੱਕ ਅਸੀਂ ਫਸਟ ਟਾਈਮ ਕਿਸੇ ਮਤਲਬ ਕਿ ਸਟਰੇਂਜਰ ਹੀ ਹੁੰਦਾ ਉਹ ਸਾਡੇ ਲਈ ਐਗਜ਼ਾਮੀਨਰ, ਜੋ ਉਸ ਦੇ ਨਾਲ ਟਾਕ ਕਰਨਾ ਹੁੰਦਾ ਹੈ. ਸੋ ਉਸ ਟਾਈਮ ਓਬਵੀਅਸ ਆ ਕੇ ਕੋਈ ਵੀ ਨਰਵਸ ਹੋ ਸਕਦਾ ਹੈ. ਸੋ ਉਸ ਦੇ ਲਈ ਅੱਜ ਮੈਂ ਤੁਹਾਨੂੰ ਟਿਪਸ ਦੇਵਾਂਗੀ ਕਿ ਉਸ ਟਾਈਮ ਤੁਸੀਂ ਮੀਨਸ ਆਪਣੇ ਆਪ ਨੂੰ ਕਿਵੇਂ ਕੰਫਰਟੇਬਲ ਰੱਖਣਾ ਹੈ. This is partially due to students trying to think and speak at the same time. ਮੀਨਸ ਇਹ ਕਿਉਂ ਹੁੰਦਾ ਹੈ ਇਸ ਤਰ੍ਹਾਂ, ਉਸ ਟਾਈਮ 'ਤੇ ਅਸੀਂ ਕਿਉਂ ਨਰਵਸ ਹੋਏ ਨੇ ਕਿ ਉਸ ਟਾਈਮ ਸਾਨੂੰ ਸੋਚਣਾ ਵੀ ਪੈਂਦਾ ਹੈ ਅਸੀਂ ਕੀ ਬੋਲਣਾ, ਅਤੇ ਸਾਨੂੰ ਨਾਲ ਦੀ ਨਾਲ ਬੋਲਣਾ ਵੀ ਪੈਂਦਾ ਹੈ. Some students even try to think in their own language and translate their thoughts into English at the same time. Yes, ਇਹ most important students ਇਹੀ ਹੁੰਦਾ ਸਭ ਦੇ ਨਾਲ. ਕੀ ਹੁੰਦਾ ਹੈ ਕਿ ਅਸੀਂ ਪਹਿਲਾਂ ਜੋ ਆ ਕੁਐਸਚਨ ਨੂੰ ਪਹਿਲਾਂ ਅਸੀਂ ਟਰਾਂਸਲੇਟ ਕਰਦੇ ਹਾਂ ਆਪਣੀ ਲੈਂਗੁਏਜ, ਕਿ ਇਹਦਾ ਕੀ ਮਤਲਬ ਆ. ਦੈਨ ਅਸੀਂ ਆਪਣੇ ਮਾਇੰਡ ਦੇ ਵਿੱਚ ਹੀ ਅਸੀਂ ਪਹਿਲਾਂ ਆਪਣੀ ਮਦਰ ਲੈਂਗੁਏਜ ਦੇ ਵਿੱਚ ਹੀ ਜਿਹੜੀ ਆ ਕ੍ਰੀਏਟ ਕਰਦੇ ਹਾਂ ਆਪਣੇ ਆਈਡੀਆਜ਼. ਦੈਨ ਔਨ ਦੀ ਸਪੋਟ ਅਸੀਂ ਉਹਨੂੰ ਕਨਵਰਟ ਕਰਦੇ ਹਾਂ ਇਨਟੂ ਇੰਗਲਿਸ਼ ਲੈਂਗੁਏਜ. ਤਾਂ ਕਰਕੇ ਸਾਨੂੰ ਪ੍ਰੋਬਲਮ ਹੁੰਦੀ ਆ ਸਮ ਟਾਈਮ, ਫਲੋ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਫਲੋ ਨਹੀਂ ਬਣਦਾ ਸਾਡਾ. ਸੋ ਉਸ ਚੀਜ਼ ਦੇ ਲਈ ਅੱਜ ਟਿਪਸ ਟ੍ਰਿਕਸ ਨੇ. Here are 5 phrases that you can use to give yourself time to think. ਇੱਥੇ ਮੈਂ ਤੁਹਾਡੇ ਨਾਲ 5 phrases ਸ਼ੇਅਰ ਕਰਨ ਲੱਗੀ ਹਾਂ, ਜਿਹੜੇ ਅਗਰ ਤੁਸੀਂ ਯੂਜ਼ ਕਰੋਗੇ ਆਪਣੀ ਸਪੀਕਿੰਗ ਦੇ ਵਿੱਚ, ਤਾਂ ਤੁਹਾਨੂੰ ਆਪਣੇ ਲਈ ਟਾਈਮ ਮਿਲੇਗਾ, ਆਨਸਰ ਸੋਚਣ ਦੇ ਲਈ ਟਾਈਮ ਮਿਲੇਗਾ. ਜਸਟ ਫਿਊ ਸੈਕਿੰਡਸ ਮਿਲਣਗੇ, ਜ਼ਿਆਦਾ ਟਾਈਮ ਤਾਂ ਨਹੀਂ ਮਿਲੇਗਾ, ਬਟ ਇਹਦੇ ਨਾਲ ਤੁਸੀਂ ਕੰਫਰਟੇਬਲ ਲੱਗੋਗੇ. And therefore you can avoid trying to speak and think at the same time. As a result, your thoughts and words will flow more naturally and help you to answer the questions better. There are the sort of useful tricks you can learn on your IELTS course. So students, ਕੀ ਹੈ ਇਹਦੇ ਵਿੱਚੋਂ ਅੱਜ ਮੈਂ ਤੁਹਾਨੂੰ ਥੋੜ੍ਹੀ ਜਿਹੀ ਟਿਪਸ ਟ੍ਰਿਕਸ ਦੇਵਾਂਗੀ, ਜਿਹਦੇ ਨਾਲ ਕੀ ਆ ਕਿ ਤੁਹਾਡੀ ਸਪੀਕਿੰਗ ਇੰਪਰੂਵ ਹੋਏਗੀ ਅਤੇ ਐਕਸਪ੍ਰੈਸਿਵ ਜਿਹੀ ਲੱਗੇਗੀ. ਇੱਦਾਂ ਨਹੀਂ ਲੱਗੇਗਾ ਐਗਜ਼ਾਮੀਨਰ ਨੂੰ ਕਿ ਤੁਸੀਂ ਪੌਜ਼ ਲੈ ਕੇ ਬੋਲਣ ਦੇ ਹੋ, ਜਾਂ ਤੁਸੀਂ ਮਤਲਬ ਕਿ ਸੋਚ ਕੇ ਬੋਲਣ ਦੇ ਹੋ, ਫਰੀਕੁਐਂਟਲੀ ਆਨਸਰ ਨਹੀਂ ਦੇ ਰਹੇ ਹੋ. ਉਸ ਦੇ ਲਈ ਇਹ ਟਿਪਸ ਟ੍ਰਿਕਸ ਨੇ, ਅਤੇ ਹੋਪ ਕਿ ਤੁਹਾਡੇ ਲਈ ਸਾਰਿਆਂ ਲਈ ਹੈਲਪਫੁਲ ਹੋਣਗੀਆਂ. ਸੋ ਫਸਟ ਫਰੇਜ਼ ਦੀ ਅਸੀਂ ਗੱਲ ਕਰਦੇ ਹਾਂ. ਆਰ ਫਸਟ ਫਰੇਜ਼ ਇਜ਼ ਡੈਟ ਇਜ਼ ਐਨ ਇੰਟਰਸਟਿੰਗ ਕੁਐਸਚਨ. ਤੁਸੀਂ ਸਟੂਡੈਂਟਸ ਇੱਕ ਚੀਜ਼ ਨੋਟ ਕਰਿਓ ਕਿ ਹਰ ਇੱਕ ਆਨਸਰ ਤੋਂ ਪਹਿਲਾਂ, ਮਤਲਬ ਕਿ ਹਰ ਇੱਕ ਕੁਐਸਚਨ ਜਦੋਂ ਐਗਜ਼ਾਮੀਨਰ ਨੇ ਬੋਲਣਾ ਉਸ ਤੋਂ ਬਾਅਦ ਨਹੀਂ, ਹਰ ਵਾਰੀ ਇਹ ਸੇਮ ਫਰੇਜ਼ ਨਹੀਂ ਰਿਪੀਟ ਕਰਨਾ. ਤੁਸੀਂ ਟਰਾਈ ਕਰਨਾ ਹੈ ਕਿ ਇਹ ਜਿਹੜੇ ਫਰੇਜ਼ਸ ਆ ਆਪਣੇ ਫੋਲੋ ਅਪਸ ਕੁਐਸਚਨਸ ਦੇ ਵਿੱਚ ਯੂਜ਼ ਕਰੋ, ਕਿਉਂਕਿ ਉਸ ਟਾਈਮ ਸਾਨੂੰ ਕੀ ਹੁੰਦਾ, ਸਾਨੂੰ ਜ਼ਿਆਦਾ ਮਤਲਬ ਕਿ ਉਹ ਥੋੜ੍ਹੇ ਜਿਹੇ ਕੁਐਸਚਨਸ ਲੈਂਥੀ ਹੁੰਦੇ ਆ, ਅਤੇ ਸਾਨੂੰ ਔਨ ਦੀ ਸਪੋਟ ਸਮਝ ਨਹੀਂ ਆਉਂਦੀ ਕਿ ਅਸੀਂ ਕਿੱਥੋਂ ਸਟਾਰਟ ਕਰੀਏ. ਸੋ ਉਸ ਟਾਈਮ ਅਗਰ ਤੁਸੀਂ ਇੱਕ ਦੋ ਕੁਐਸਚਨਸ ਦੇ ਵਿੱਚ ਜਿਵੇਂ ਤੁਸੀਂ ਕਨਫਿਊਜ਼ ਹੋ, ਮਤਲਬ ਤੁਹਾਨੂੰ ਅਜੇ ਸਮਝ ਨਹੀਂ ਆ ਰਹੀ, ਤੁਹਾਨੂੰ ਆਪਣੇ ਆਪ ਲਈ ਸੋਚਣ ਦਾ ਟਾਈਮ ਚਾਹੀਦਾ ਹੈ. ਤਾਂ ਉਸ ਟਾਈਮ ਤੁਸੀਂ ਜਿਹੜੇ ਆ ਇਹ ਫਰੇਜ਼ ਜਿਹੜੇ ਆ ਮਤਲਬ ਕਿ ਯੂਜ਼ ਕਰਨੇ ਨੇ. ਸੋ ਦਿਸ ਇਜ਼ ਐਨ ਇੰਟਰਸਟਿੰਗ ਕੁਐਸਚਨ. ਐਗਜ਼ਾਮੀਨਰ ਨੂੰ ਤੁਸੀਂ ਕਿਸੇ ਵੀ ਕੁਐਸਚਨ ਫੋਲੋ ਅਪਸ ਵਿੱਚ ਯੂਜ਼ ਕਰਿਓ, ਬੋਲਣਾ ਇਹ ਤੋਂ ਸਟਾਰਟਿੰਗ ਕਰਿਓ, ਦੈਨ ਫਿਰ ਆਪਣਾ ਆਨਸਰ ਸਟਾਰਟ ਕਰਿਓ. ਦਿਸ ਇਜ਼ ਅ ਗੁੱਡ ਫਰੇਜ਼ ਟੂ ਯੂਜ਼ ਐਂਡ one that can help you take time to consider your answer. Don't say the phrase too quickly. ਜਲਦੀ ਜੀ ਇੱਕਦਮ ਜਲਦੀ ਨਾਲ ਵੀ ਇਹ ਫਰੇਜ਼ ਨਹੀਂ ਬੋਲਣਾ, ਠੀਕ ਹੈ. ਥੋੜ੍ਹਾ ਆਰਾਮ ਦੇ ਨਾਲ ਕੰਫਰਟੇਬਲੀ ਬੋਲਣਾ ਹੈ.
and make sure you take your time when you emphasizes the stress in the word interesting. This should give you about 5 seconds to think carefully about how you are going to answer the question. So students ਕੀ ਆ ਕਿ ਤੁਸੀਂ ਬੜੇ ਆਰਾਮ ਨਾਲ ਕੰਫਰਟੇਬਲੀ ਇਹ ਜਿਹੜਾ ਫਰੇਜ਼ ਯੂਜ਼ ਕਰਨਾ ਹੈ। ਜਿਵੇਂ ਫੋਰ ਐਗਜ਼ਾਮਪਲ ਤੁਹਾਨੂੰ ਅਸੀਂ ਐਗਜ਼ਾਮਪਲ ਲੈਂਦੇ ਇੱਥੇ, ਜਿਵੇਂ ਤੁਹਾਨੂੰ ਐਗਜ਼ਾਮੀਨਰ ਨੇ ਕੁਐਸਚਨ ਪੁੱਟ ਕੀਤਾ ਹੈ, ਇਜ਼ ਟੈਕਨੋਲੋਜੀ ਨੀਡਡ ਟੂ ਮੇਕ ਫਰੈਂਡਸ। ਤੁਸੀਂ ਬੋਲਣਾ ਡੈਟਸ ਐਨ ਇੰਟਰਸਟਿੰਗ ਕੁਐਸਚਨ, ਇੱਦਾਂ ਕਹਿ ਕੇ ਫਿਰ ਤੁਸੀਂ ਆਪਣਾ ਆਨਸਰ ਸਟਾਰਟ ਕਰ ਦੇਣਾ ਹੈ। ਹੁਣ ਅਸੀਂ ਨੈਕਸਟ ਮੂਵ ਔਨ ਹੁੰਦੇ ਹਾਂ ਸੈਕਿੰਡ ਫਰੇਜ਼ ਦੇ ਵੱਲ। ਵੈਲ ਡੈਟ ਡਿਪੈਂਡਸ ਔਨ ਅ ਫਿਊ ਥਿੰਗਸ। ਆਪਣਾ ਕੋਈ ਆਨਸਰ ਆ, ਮਤਲਬ ਤੁਸੀਂ ਉਹਦੇ ਵਿੱਚ ਬੋਲਣਾ ਹੈ ਕਿ ਇਹ ਜਿਹੜਾ ਆਨਸਰ ਮੇਰਾ ਵਾ ਕਈ ਚੀਜ਼ਾਂ 'ਤੇ ਡਿਪੈਂਡ ਕਰਦਾ ਹੈ। ਸੋ ਦਿਸ ਇਜ਼ ਰੀਅਲੀ ਗੁੱਡ ਫਰੇਜ਼ ਟੂ ਯੂਜ਼ ਵੈਨ ਯੂ ਡੋਂਟ ਥਿੰਕ ਯੂ ਹੈਵ ਬੀਨ ਆਸਕਡ ਅ ਸਟ੍ਰੇਟ ਫੋਰਵਰਡ ਕੁਐਸਚਨ। You might think that there are a few factors that can influence your answer as well, which might make the question more challenging to answer. While you are thinking or including those factors in your answer, by more thinking time with this phrase. Well, that depends on a few things. Sometimes students ਕੀ ਹੁੰਦਾ ਹੈ, ਕੋਈ ਕੁਐਸਚਨ ਇੱਦਾਂ ਦਾ ਹੁੰਦਾ ਜਿਹਦੇ ਵਿੱਚ ਤੁਹਾਨੂੰ ਟਾਈਮ ਦੀ ਡਿਮਾਂਡ ਚਾਹੀਦੀ, ਮਤਲਬ ਕਿ ਟਾਈਮ ਚਾਹੀਦਾ ਵਾ ਸੋਚਣ ਦੇ ਲਈ, ਉਸ ਟਾਈਮ ਤੁਸੀਂ ਇਹ ਵਾਲਾ ਫਰੇਜ਼ ਯੂਜ਼ ਕਰੋ, ਵੈਲ ਡੈਟ ਡਿਪੈਂਡਸ ਔਨ ਅ ਫਿਊ ਥਿੰਗਸ। ਉਹਦੇ ਨਾਲ ਕੀ ਹੋ ਜਾਏਗਾ ਕਿ ਤੁਸੀਂ ਵਧੀਆ ਸੋਚ ਸਕਦੇ ਹੋ, ਬੋਲ ਸਕਦੇ ਹੋ ਕਿ ਯੈਸ ਮੇਰਾ ਆਨਸਰ ਉਸ ਤੋਂ ਬਾਅਦ ਜਿਹੜਾ ਸਟਾਰਟ ਹੋਣਾ ਹੈ ਉਹਦੇ ਵਿੱਚ ਇੱਕ ਅਸੀਂ ਐਗਜ਼ਾਮਪਲ ਲੈਂਦੇ ਹਾਂ। ਮੈਂ ਇਸ ਚੀਜ਼ ਨੂੰ ਪ੍ਰੋਪਰ ਕਲੀਅਰ ਕਰਨ ਦੇ ਲਈ ਇੱਕ ਐਗਜ਼ਾਮਪਲ ਲੈਂਦੇ ਹਾਂ। ਡੂ ਯੂ ਥਿੰਕ ਸ਼ੋਪਿੰਗ ਹੈਬਿਟਸ ਵਿਲ ਚੇਂਜ ਇਨ ਦਾ ਫਿਊਚਰ। ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਸ਼ੋਪਿੰਗ ਹੈਬਿਟਸ ਨੇ ਫਿਊਚਰ ਦੇ ਵਿੱਚ ਚੇਂਜ ਹੋ ਜਾਣਗੀਆਂ। ਸੋ ਯੋਰ ਆਨਸਰ ਵੈਲ ਡੈਟ ਡਿਪੈਂਡਸ ਔਨ ਅ ਫਿਊ ਥਿੰਗਸ। ਫਸਟ ਇਟ ਡਿਪੈਂਡਸ ਔਨ, ਠੀਕ ਹੈ। ਅਗਰ ਤੁਸੀਂ ਇਸ ਸਟਾਈਲ ਨਾਲ ਆਪਣਾ ਆਨਸਰ ਜਿਹੜਾ ਸਟਾਰਟ ਕਰੋਗੇ ਤਾਂ ਡੈਫੀਨੇਟਲੀ ਹਾਇਰ ਬੈਂਡ ਸਕੋਰ ਜਿਹੜਾ ਅਚੀਵ ਕਰੋਗੇ। ਸੋ ਵੈਲ ਵੀ ਇੱਕ ਫਰੇਜ਼ ਆ, ਡੈਟ ਡਿਪੈਂਡਸ ਔਨ ਅ ਫਿਊ ਥਿੰਗਸ, ਕਿ ਕਾਫੀ ਚੀਜ਼ਾਂ 'ਤੇ ਨਿਰਭਰ ਕਰਦਾ ਹੈ। ਫਸਟ ਇਟ ਡਿਪੈਂਡਸ ਔਨ, ਫਸਟਲੀ ਤੁਸੀਂ ਦੱਸ ਦੇਣਾ ਫਿਰ ਕਿਸ ਚੀਜ਼ 'ਤੇ ਡਿਪੈਂਡ ਕਰਦਾ ਹੈ। ਡੂ ਯੂ ਥਿੰਕ ਸ਼ੋਪਿੰਗ ਹੈਬਿਟਸ ਵਿਲ ਚੇਂਜ ਇਨ ਦਾ ਫਿਊਚਰ। ਕੀ ਹੋ ਰਹੀਆਂ ਹੈ, ਆਲਰੇਡੀ ਵੀ ਹੋ ਰਹੀਆਂ ਔਨਲਾਈਨ ਸ਼ੋਪਿੰਗ 'ਤੇ ਅਸੀਂ ਡਿਪੈਂਡ ਕਰ ਰਹੇ ਹਾਂ। ਸੋ ਤੁਸੀਂ ਇਹ ਚੀਜ਼ ਐਕਸਪਲੇਨ ਕਰ ਦੇਣੀ ਇਹਦੇ ਵਿੱਚ। ਐਂਡ ਆਰ ਨੈਕਸਟ ਫਰੇਜ਼ ਇਜ਼ I have not really thought much about it, but I would say। ਇਹ ਮਤਲਬ ਕਿ ਜਿਵੇਂ ਤੁਹਾਡੇ ਲਈ ਕੋਈ ਥੋੜ੍ਹਾ ਡਿਫੀਕਲਟ ਟਾਈਪ ਕੁਐਸਚਨ ਹੋ ਜਿਹਦੇ ਬਾਰੇ ਤੁਹਾਨੂੰ ਪਹਿਲਾਂ ਕੋਈ ਆਈਡੀਆ ਨਾ ਹੋਏ, ਮਤਲਬ ਕਿ ਤੁਸੀਂ ਇੰਨੇ ਮਤਲਬ ਕੰਫਰਟੇਬਲ ਨਾ ਹੋਵੋ ਉਹਨੂੰ ਬੋਲਣ ਦੇ ਵਾਸਤੇ, ਉਸ ਟਾਈਮ ਤੁਸੀਂ ਇਹ ਵਾਲਾ ਫਰੇਜ਼ ਯੂਜ਼ ਕਰਨਾ ਹੈ। I haven't really thought much about it, but I would say। ਸਟੂਡੈਂਟਸ ਅਗਰ ਤੁਸੀਂ I haven't ਇੱਦਾਂ ਦੇ ਮਤਲਬ ਆਮ I am ਦੀ ਬਜਾਏ ਆਮ, I would ਦੀ ਜਗ੍ਹਾ I'd, have not ਦੀ ਜਗ੍ਹਾ haven't ਯੂਜ਼ ਕਰਦੇ ਹੋ, ਅਤੇ ਇਹ ਤੁਹਾਡੀ ਹੋਰ ਜ਼ਿਆਦਾ ਮਤਲਬ ਤੁਹਾਡੀ ਸਪੀਕਿੰਗ ਨੂੰ ਇੰਪ੍ਰੈਸਿਵ ਬਣਾਉਂਦਾ ਹੈ। ਸੋ ਇਹ ਜਿਹੜਾ ਫਰੇਜ਼ ਹੈ, ਦਿਸ ਫਰੇਜ਼ ਮੀਨਸ ਡੈਟ ਯੂ ਹੈਵ ਨੋਟ ਸਪੈਂਡ ਅ ਲੋਟ ਆਫ ਟਾਈਮ ਥਿੰਕਿੰਗ ਅਬਾਊਟ ਦ ਆਨਸਰ ਟੂ ਦਿਸ ਕੁਐਸਚਨ, and therefore you need a bit of thinking time before trying to answer. As you can see, it's quite a long phrase, which means you can take your time. The main words you want to stress in this phrase are the words really and much. By taking your time, you can give yourself a good 5 to 8 seconds before answering the question. ਇੱਦਾਂ ਦੇ ਆਨਸਰਸ ਦੇ ਵਿੱਚ ਕੀ ਆ, ਅਗਰ ਤੁਸੀਂ ਇਹ ਵਾਲਾ ਫਰੇਜ਼ ਯੂਜ਼ ਕਰੋਗੇ ਦੈਨ ਤੁਹਾਨੂੰ 5 to 8 seconds ਮਿਲ ਜਾਣਗੇ ਆਪਣਾ ਆਨਸਰ ਜਿਹੜਾ ਪ੍ਰਪੇਅਰ ਕਰਨ ਦੇ ਲਈ ਆਪਣੇ ਮਾਈਂਡ ਦੇ ਵਿੱਚ ਹੀ। ਸੋ ਕਿਸ ਟਾਈਮ ਕਿਵੇਂ ਦੇ ਕੁਐਸਚਨਸ ਦੇ ਵਿੱਚ ਤੁਸੀਂ ਜਿਹੜਾ ਇਹ ਫਰੇਜ਼ ਯੂਜ਼ ਕਰ ਸਕਦੇ ਹੋ। ਵੀ ਟੇਕ ਵਨ ਐਗਜ਼ਾਮਪਲ, ਵਾਈ ਡੂ ਯੂ ਥਿੰਕ ਡਿਫਰੈਂਟ ਕਲਚਰਸ ਹੈਵ ਡਿਫਰੈਂਟ ਟੇਬਲ ਮੈਨਰਸ। ਕਿਉਂ ਤੁਹਾਨੂੰ ਲੱਗਦਾ ਹੈ ਕਿ ਡਿਫਰੈਂਟ ਕਲਚਰਸ ਦੇ ਵਿੱਚ ਡਿਫਰੈਂਟ ਟੇਬਲ ਮੈਨਰਸ ਹੁੰਦੇ ਨੇ। ਸੋ ਆਨਸਰ ਇਸ ਸਟਾਈਲ ਨਾਲ ਦਿਓਗੇ, ਤੁਸੀਂ ਕਿਹੜੇ ਸਟਾਈਲ ਨਾਲ ਇਹ ਫਰੇਜ਼ ਯੂਜ਼ ਕਰੋਗੇ। ਵੈਲ ਆਈ ਹੈਵਨਟ ਰੀਅਲੀ ਥਾਟ ਅਬਾਊਟ ਇਟ, ਬਟ ਆਈ ਵੁੱਡ ਸੇ, ਕਿ ਮੈਂ ਪਹਿਲਾਂ ਤਾਂ ਇਹਦੇ ਬਾਰੇ ਨਹੀਂ ਸੋਚਿਆ, ਪਰ ਮੈਂ ਮਤਲਬ ਕਿ ਇਹ ਦੱਸਦਾ ਵਾਂ, ਮੈਂ ਇਹ ਕਹਿਣਾ ਚਾਹੁੰਦਾ ਵਾਂ, ਠੀਕ ਹੈ। ਇਸ ਤਰ੍ਹਾਂ ਤੁਸੀਂ ਇਹ ਸਟਾਰਟ ਕਰੋਗੇ। ਇਹ ਚੀਜ਼ਾਂ ਇੰਪ੍ਰੈਸਿਵ ਬਣਾਉਂਦੀਆਂ ਨੇ, ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ, ਸਪੀਕਿੰਗ ਤਾਂ ਸਾਰੇ ਹੀ ਕਰ ਲੈਂਦੇ ਨੇ, ਬਸ ਇੱਕ ਥੋੜ੍ਹਾ ਜਿਹਾ ਰਿਦਮ ਦੇ ਵਿੱਚ ਫਲੋ ਜਿਹਾ ਚਾਹੀਦਾ ਵਾ। ਉਹਦੇ ਲਈ ਕੀ ਆ, ਤੁਸੀਂ ਇੰਪ੍ਰੈਸਿਵ ਬਣਾਉਣ ਦੇ ਲਈ ਫਰੇਜ਼ ਯੂਜ਼ ਕਰੋ, ਈਡੀਅਮਸ ਯੂਜ਼ ਕਰੋ, ਕਨੈਕਟਰਸ ਯੂਜ਼ ਕਰੋ ਆਪਣੀ ਸਪੀਕਿੰਗ ਦੇ ਵਿੱਚ, ਜਿਹਨਾਂ ਤੁਸੀਂ ਡੈਫੀਨੇਟਲੀ ਈਜ਼ਲੀ, ਅਗਰ ਤੁਸੀਂ 6 ਬੈਂਡ ਸਕੋਰ 'ਤੇ ਸਟੈਂਡ ਕਰ ਰਹੇ ਹੋ ਤਾਂ ਉਹ ਡੈਫੀਨੇਟਲੀ ਤੁਸੀਂ ਮੂਵ ਔਨ ਕਰ ਸਕਦੇ ਹੋ 7 7+ ਐਂਡ ਈਵਨ 8 ਬੈਂਡਸ 'ਤੇ।
ਸੋ ਨੈਕਸਟ ਇੱਕ ਹੋਰ ਫਰੇਜ਼ ਆ, ਬਟ ਮੈਂ ਤੁਹਾਨੂੰ ਇਹਨੂੰ ਇਹਦੇ ਵਿੱਚ ਜ਼ਿਆਦਾ ਸੁਟੇਬਲ ਨਹੀਂ ਮੈਨੂੰ ਲੱਗ ਰਿਹਾ, ਇਸ ਚੀਜ਼ ਨੂੰ ਮੈਂ ਜ਼ਿਆਦਾ ਫੇਵਰ ਨਹੀਂ ਕਰਾਂਗੀ। ਸੋ ਇਹ ਮੈਂ ਅਵੋਇਡ ਹੀ ਕਰਾਂਗੀ। ਵੈਸੇ ਤੁਹਾਨੂੰ ਮੈਂ ਸਮਝਾ ਦਿੰਦੀ ਇਹ ਹੈ ਕੀ ਆ। ਫਨ ਯੂ ਸ਼ੁੱਡ ਆਸਕ ਡੈਟ, ਇਹ ਮਤਲਬ ਉਸ ਟਾਈਮ ਯੂਜ਼ ਕਰਨਾ। ਦਿਸ ਫਰੇਜ਼ ਇਜ਼ ਐਪਰੋਪ੍ਰੀਏਟ ਇਫ ਦੇ ਹੈਵ ਆਸਕਡ ਅ ਕੁਐਸਚਨ ਔਨ ਅ ਸਬਜੈਕਟ ਔਰ ਪਰਟੀਕੂਲਰ ਐਸਪੈਕਟਸ ਆਫ ਅ ਸਬਜੈਕਟ ਡੈਟ ਯੂ ਯੋਰਸੈਲਫ ਹੈਵ ਰੀਸੈਂਟਲੀ ਬੀਨ ਥਿੰਕਿੰਗ ਅਬਾਊਟ। ਇਹ ਤੁਸੀਂ ਉਸ ਟਾਈਮ ਯੂਜ਼ ਕਰ ਸਕਦੇ ਹੋ, ਮੀਨਸ ਕਿ ਜਦੋਂ ਬੜਾ ਹੀ ਫੈਮੀਲੀਅਰ ਜਿਹਾ ਟੋਪਿਕ ਆਏ ਤੁਹਾਡੇ ਬਾਰੇ, ਜਾਂ ਤੁਸੀਂ ਥੋੜ੍ਹੇ ਦਿਨ ਪਹਿਲਾਂ ਹੀ ਕਿਸੇ ਨਾਲ ਉਸ ਟੋਪਿਕ 'ਤੇ ਗੱਲ ਕੀਤੀ ਹੋਏ। ਬਟ ਮੈਂ ਤੁਹਾਨੂੰ ਕਹਾਂਗੀ ਸਟੂਡੈਂਟਸ ਕਿ ਇਹ ਵਾਲਾ ਫਰੇਜ਼ ਤੁਸੀਂ ਅਵੋਇਡ ਹੀ ਕਰੋ। ਸਮ ਟਾਈਮ ਇਹ ਆ ਕਿ ਮੇ ਬੀ ਐਗਜ਼ਾਮੀਨਰ ਮਾਈਂਡ ਕਰ ਸਕਦਾ, ਸੋ ਇਸ ਲਈ ਮੈਂ ਜ਼ਰੂਰ ਕਹਾਂਗੀ ਕਿ ਇਹ ਵਾਲਾ ਫਰੇਜ਼ ਨਹੀਂ ਯੂਜ਼ ਕਰਨਾ। ਅਸੀਂ ਨੈਕਸਟ ਫਰੇਜ਼ 'ਤੇ ਮੂਵ ਆਨ ਹੁੰਦੇ ਹਾਂ। ਲੁਕਿੰਗ ਬੈਕ ਆਈ ਵੁੱਡ ਸੇ, ਲੁਕਿੰਗ ਬੈਕ ਆਈ ਵੁੱਡ ਸੇ ਅਸੀਂ ਫਰੇਜ਼ ਉਦੋਂ ਯੂਜ਼ ਕਰਨਾ ਹੈ ਜਦੋਂ ਮੀਨਸ ਕਿ ਅਸੀਂ ਪਾਸਟ ਨਾਲ ਰਿਲੇਟਡ ਕੋਈ ਸਾਡਾ ਕੁਐਸਚਨ ਜਿਹੜਾ ਹੈ ਪਾਸਟ ਨਾਲ ਰਿਲੇਟਡ ਜਾ ਰਿਹਾ ਹੈ, ਅਸੀਂ ਆਪਣਾ ਪਾਸਟ ਤੋਂ ਸੋਚ ਕੇ ਆਨਸਰ ਦੇਣਾ ਹੈ। ਸੋ ਉਸ ਟਾਈਮ ਜਿਹੜਾ ਅਸੀਂ ਇਹ ਫਰੇਜ਼ ਯੂਜ਼ ਕਰਨਾ ਹੈ, ਲੁਕਿੰਗ ਬੈਕ ਆਈ ਵੁੱਡ ਸੇ, ਆਈਡ ਸੇ। This phrase is most appropriate when you have been asked a question that is to do with the past. The phrase is similar to the phrase on reflection, which is another phrase you can use. This basically means thinking about that time in the past. For example, we take an example. Question है, did you enjoy school? ਕੀ ਤੁਸੀਂ school enjoy ਕੀਤਾ? And your answer will be, looking back, I'd say yes, but it was not always enjoyable. ਇਹਦੇ ਵਿੱਚ ਕੀ ਆ ਕਿ ਮਤਲਬ ਕਿ ਜਿਵੇਂ ਤੁਹਾਨੂੰ ਐਗਜ਼ਾਮੀਨਰ ਨੇ ਕੋਈ ਵੀ ਕੁਐਸਚਨ ਪੁੱਟ ਕੀਤਾ ਤੁਹਾਡੇ ਪਾਸਟ ਨਾਲ ਰਿਲੇਟਡ, ਜਿਵੇਂ ਇੱਥੇ ਅਸੀਂ ਐਗਜ਼ਾਮਪਲ ਲਈ ਹੈ ਡਿਡ ਯੂ ਇੰਜੋਏ ਸਕੂਲ, ਤੁਸੀਂ ਉਸ ਟਾਈਮ ਮਤਲਬ ਕਿ ਜਿਵੇਂ ਪਿਛਲੀ ਆਪਾਂ ਦੱਸਣੀ ਨਾ ਸਾਡਾ ਪਾਸਟ ਵਿੱਚ ਕੀ ਹੋਇਆ, ਉਹਦੇ ਲਈ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਲੁਕਿੰਗ ਬੈਕ ਆਈਡ ਸੇ ਯੈਸ ਬਟ ਇਟ ਵਾਜ਼ ਨੋਟ ਆਲਵੇਜ਼ ਇੰਜੋਏਬਲ। ਠੀਕ ਹੈ, ਹੋਰ ਵੀ ਕਾਫੀ ਕੁਐਸਚਨਸ ਇਹ ਚੀਜ਼ ਦੇ ਨਾਲ ਬਣਦੇ ਨੇ। ਠੀਕ ਹੈ, ਫੋਰ ਐਗਜ਼ਾਮਪਲ ਆਰ ਯੂ ਇੰਜੋਇਡ ਯੂਰ ਚਾਈਲਡਹੁੱਡ, ਸੋ ਉਸ ਟਾਈਮ 'ਤੇ ਵੀ ਤੁਸੀਂ ਇਹ ਲਗਾ ਸਕਦੇ ਹੋ ਲੁਕਿੰਗ ਬੈਕ ਆਈਡ ਸੇ ਯੈਸ। ਠੀਕ ਹੈ ਸਟੂਡੈਂਟਸ, ਇਹ ਸਾਡੇ ਕਾਮਨ ਫਰੇਜਸ ਸੀ, 5 ਫਰੇਜਸ ਸੀ, ਬਟ ਇਹਦੇ ਵਿੱਚੋਂ ਮੋਸਟ ਇੰਪੋਰਟੈਂਟ ਜਿਹੜੇ 4 ਨੇ ਜਿਹੜੇ ਅਸੀਂ ਅਗਰ ਆਪਣੀ ਸਪੀਕਿੰਗ ਦੇ ਵਿੱਚ ਯੂਜ਼ ਕਰਦੇ ਹਾਂ ਤਾਂ ਡੈਫੀਨੇਟਲੀ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਤੁਹਾਡੇ ਬੈਂਡ ਸਕੋਰ ਜਿਹੜੇ ਆ ਵਧੀਆ ਆਉਣਗੇ। So students, if you like my videos then please like and also subscribe my channel and don't forget to share with your kith and kins. Thanks and have a nice day.